जय साईं जी दी, जय बाबा मुराद शाह वाली जी, रब एक, जय साईं जी 786। एस ए ऑफिशियल चैनल दे नाल जुड़ी हुई हर एक नेक रूह नूं सलाम है, निघा स्वागत है बाबे। चैनल ते पहली बारी आए हैं तो चैनल नूं सबसक्राइब करो ते बैल आइकन नूं दबाओ ता कि तुहानूं आउण वाली वीडियो दी जो अपडेट उह मिलदी रहे ते तुसीं इदां ही साडे नाल जुड़े रहो। सो कहिंदे गुरुआं पीरां फकीरां रहबरां साईं लोकां दे दर ते जाणा किस तरह चाहीदा, किहड़ी सोच लै के जाणी चाहीदी है। कहिंदा फकीरों की सोहबत का फल एक ना एक दिन मिलता जरूर है, ये फूल खुदा की रहमत का है, एक ना एक दिन खिलता जरूर है। बंदे नूं कदे भी नहीं सोचना चाहीदा कि मैं चल के फकीरा कोल गया या किसे पाक पवित्र गुरु घर या किसे भी पाक पवित्र स्थान ते या जगह ते गया है, या मान लो आपां अपने साईंदारी जाने हैं ते जे बंदा विश्वास नाल प्रेम नाल गया है या किसे भी पाक पवित्र स्थान ते गया ते बंदा सोचे भी लै मैं गया, इन्ना किराया लाया, इन्ना टाइम कढ़िया, तां एक गल याद रखना कि जे आपां गए हाँ ना तां साडा जाना उस स्थान ते या आना उस स्थान ते उस जगह ते कदे भी कहिंदे इन्हां गुरुआं पीरां फकीरां रहबरां दे दर ते जा के कदे भी जाना जिहड़ा आ ना उह व्यर्थ नहीं जांदा बाबिया जी, उह एवें नहीं जांदा, जिहड़े मूँह चों बाक निकल गए एवें नहीं व्यर्थे जांदे, उह व्यर्था नहीं जांदा। क्योंकि जदों बंदा इन्हां संतां रहबरां फकीरां दी दरते जाता है ना तो उन्होंने दर्शन करता, तो कबीर साहब जी ने फरमाया कि संत दर्श को जाइए, जेता धरिए पाए, पग पग पर अश्मेद जग कहत कबीर समझाए। कबीर साहब कहते कि जे संतां दे दर्शन नूं तू घरों चल के जाता है ना तो जिन्हें कदम भी उठा के तू संता रहबरा गुरुआ पीर फकीर के घर की तरफ रखता है, जिन्हें कदम भी वो एक एक कदम ते तेनू एक एक यग द फल मिलता है। यग जानी कि वो जड़े हवन करते हैं ऋषि मुनि, उस यग का फल मिलता एक एक कदम, किन्ने कदम चल के तुसी गए। हुण ये गल जे गुरु रहबर पीर फकीर अपनी वाणी च कहिंदे आ या अपने वाणी दे विच लिखिया वा तां इहदा मतलब है कि इहदे विच असर जरूर है। क्योंकि वह कोई भी चीज़ एवें नहीं सी लिखते बाबा जी, कोई गल है सी तां ही तां लिखते सी, क्योंकि जिन्हां ने इस चीज़ नूं समझिया, जिन्हां ने इसका प्रैक्टिकल करिया उही दस सकते ने। जिवें मान लो कि हुण एक टैबलेट आ तुसीं लैने ना, मैडिसन की टैबलेट आ, बुखार चढ़ गया हुण मैडिसन की टैबलेट लै ली, हुण बंदा इत्थे सोचण लग पिया कि यार ये दवाई खाण नाल मेरा दर्द किवें ठीक हो गया या पेन सी उहनूं, तां इह उह डॉक्टर दस सकदा है कि इस विच किहड़ा किहड़ा इनग्रीडियंट है या किहड़े किहड़े कैमिकल है या किहड़ी किहड़ी चीज़ यूज़ कीती गई है जिहदे नाल उह दर्द ठीक हो गया। हुण मरीज़ नूं सिर्फ गोली नज़र आउंदी है पर डॉक्टर नूं हर एक चीज़ का पता हुंदा कि इहदे विच कि चीज़ की मात्रा ज़्यादा है, किहड़ी चीज़ की घट है, कि इहदे विच की है की ते इह किस तरह असर करेगा। इस तरह ही जदों असीं गुरुआं रहबरां पीरां फकीरां दे कोल चल के जाते हैं, सच का संग करते हैं, सच का संग करते अता उहदा असर भी जिहड़ा पीर फकीर गुरु रहबर है उन्होंने उस चीज़ नूं महसूस किया हुंदा, उन्होंने उस चीज़ का प्रैक्टिकल किया हुंदा बाबा जी, जिन्हां नूं पता हुंदा है कि जदों असीं मुरशद का संग किया तो उन्हां दी संगत विच्चों सानूं की मिलिया। तो फिर वो ये गल कहिंदे कि जे तू भी कुछ हासिल करना है तो फकीरां गुरुआं रहबरां दी सोबत विच आ, उन्हां दे दर्श दीदार कर।
ਇਸੇ ਲਈ ਕਬੀਰ ਸਾਹਿਬ ਨੇ ਕਿਹਾ ਕਿ ਜੇ ਤੂੰ ਗੁਰੂ ਪੀਰਾਂ ਰਹਿਬਰਾਂ ਫਕੀਰਾਂ ਦੇ ਦਰ ਦੀ ਤਰਫ ਜਾਵੇਂ ਤੇ ਪੂਰਾ ਵਿਸ਼ਵਾਸ ਨਾਲ ਜਾ, ਪੂਰੇ ਯਕੀਨ ਪੂਰੇ ਭਰੋਸੇ ਨਾਲ ਜਾ, ਤਾਂ ਫਿਰ ਵਿਸ਼ਵਾਸ ਦੇ ਨਾਲ ਉਠਾਇਆ ਹੋਇਆ ਇੱਕ ਇੱਕ ਕਦਮ ਤੈਨੂੰ ਰਹਿਮਤਾਂ ਦੇ ਨਜ਼ਦੀਕ ਲੈ ਜਾਵੇਗਾ, ਖੁਸ਼ੀਆਂ ਦੇ ਨਜ਼ਦੀਕ ਲੈ ਜਾਵੇਗਾ, ਤੇਰੀ ਕਾਮਯਾਬੀ ਦੇ ਨਜ਼ਦੀਕ ਲੈ ਜਾਏਗਾ। ਕਿਉਂਕਿ ਇਹ ਨਾ ਸੋਚ ਕਿ ਜਾ ਕੇ ਮੈਂ ਆਪ ਜਾ ਰਿਹਾ, ਬਲਕਿ ਇਹ ਸੋਚ ਕਿ ਜਾ ਕੇ ਜੋ ਮੈਨੂੰ ਜੀਵਨ ਵਿੱਚ ਚਾਹੀਦਾ ਹੈ, ਜੇ ਮੈਨੂੰ ਖੁਸ਼ੀ ਚਾਹੀਦੀ ਹੈ ਤਾਂ ਇਹ ਕਦਮ ਮੇਰਾ ਖੁਸ਼ੀਆਂ ਵੱਲ ਜਾ ਰਿਹਾ। ਜਿਨ੍ਹਾਂ ਨੂੰ ਵੀ ਆਪਾਂ ਮੰਨਦੇ ਹਾਂ, ਚਾਹੇ ਗੁਰੂ ਘਰ, ਚਾਹੇ ਮੰਦਰ, ਚਾਹੇ ਮਸਜਿਦ, ਪੀਰਾਂ ਦਰ, ਕਿਸੇ ਨੂੰ ਵੀ ਮੰਨਦੇ ਹਾਂ, ਪੀਰਾਂ ਫਕੀਰਾਂ ਨੂੰ, ਸਾਈਂ ਲੋਕਾਂ ਨੂੰ, ਉੱਧਰ ਨੂੰ ਜਾਣਾ ਤਾਂ ਇਹ ਨਹੀਂ ਸੋਚ ਕੇ ਜਾਣਾ ਕਿ ਮੈਂ ਯਾਰ ਕਿਰਾਇਆ ਖਰਚ ਕੇ ਜਾ ਰਿਹਾ, ਨਾ, ਇਹ ਸੋਚ ਖੁਸ਼ੀਆਂ ਵੱਲ ਜਾ ਰਹੇ ਹਾਂ। ਜਿਹੜੀ ਚੀਜ਼ ਚਾਹੀਦੀ ਕਹਿੰਦੇ ਉਹਦੇ ਬਾਰੇ ਸੋਚੋ। ਜੇ ਮੈਨੂੰ ਕਾਮਯਾਬੀ ਚਾਹੀਦੀ ਹੈ ਤਾਂ ਇਹ ਕਦਮ ਮੇਰਾ ਜੋ ਸੰਤਾਂ ਗੁਰੂਆਂ ਰਹਿਬਰਾਂ ਫਕੀਰਾਂ ਪੀਰਾਂ ਦੀ ਤਰਫ ਜਾ ਰਿਹਾ ਹੈ, ਇਹ ਕਦਮ ਮੇਰਾ ਮੈਨੂੰ ਕਾਮਯਾਬੀ ਦੀ ਤਰਫ ਲੈ ਕੇ ਜਾ ਰਿਹਾ। ਯਾਨੀ ਜੋ ਵੀ ਅਸੀਂ ਜ਼ਿੰਦਗੀ ਦੇ ਵਿੱਚ ਪਾਉਣਾ ਚਾਹੁੰਦੇ ਹਾਂ, ਭਾਵੇਂ ਤੰਦਰੁਸਤੀ ਹੋਵੇ, ਮਨਦਰੁਸਤੀ ਹੋਵੇ, ਕਾਮਯਾਬੀ ਹੋਵੇ, ਸਫਲਤਾ ਹੋਵੇ, ਇਹੀ ਸੋਚ ਕੇ ਜਾਣਾ ਚਾਹੀਦਾ ਕਿ ਇਹ ਚੀਜ਼ ਉੱਥੇ ਪਈ ਹੋਈ ਹੈ ਅਤੇ ਮੈਂ ਉਸ ਚੀਜ਼ ਨੂੰ ਲੈਣ ਜਾਂ ਉਸ ਤਰਫ ਜਾ ਰਿਹਾ ਹਾਂ, ਔਰ ਉੱਥੇ ਜਾ ਕੇ ਹੀ ਇਹ ਦਾਤ ਮੈਨੂੰ ਮਿਲਣੀ। ਕਿਉਂਕਿ ਦਿੰਦਾ ਦਾਤਾ ਏਕ ਹੈ, ਸਭ ਨੂੰ ਦੇਵਣਹਾਰ, ਦਾਤਾ ਇੱਕੋ ਹੀ ਹੈ। ਜੇ ਤੁਹਾਨੂੰ ਆਪਣੇ ਅੰਦਰ ਝਾਤੀ ਮਾਰ ਕੇ ਕਿਸੇ ਨੂੰ ਦਿਖਦਾ ਨਾ ਕਿ ਯਾਰ ਮੇਰੇ ਅੰਦਰੋਂ ਮੈਨੂੰ ਇਸ ਚੀਜ਼ ਦਾ ਹੱਲ ਲੱਭੇਗਾ, ਤਾਂ ਉਹਦੇ ਅੰਦਰ ਵੀ ਸਭ ਕੁਛ ਹੈ। ਕਿਉਂਕਿ ਬੰਦੇ ਦੀ ਜੈਸੀ ਨੀਤ ਲੈ ਕੇ, ਨੀਤ ਹੁੰਦੀ ਹੈ ਵੈਸੀ ਮੁਰਾਦ ਹੁੰਦੀ ਹੈ, ਜੈਸੀ ਬੰਦਾ ਨੀਤ ਲੈ ਕੇ ਕਿਸੇ ਦੇ ਦਰ 'ਤੇ ਜਾਂਦਾ ਹੈ, ਜੈਸੀ ਬੰਦਾ ਨੀਤ ਲੈ ਕੇ ਕਿਸੇ ਦੇ ਦਰ 'ਤੇ ਜਾਂਦਾ ਹੈ, ਵੈਸੀ ਹੀ ਮੁਰਾਦ ਉਸਨੂੰ ਮਿਲ ਜਾਂਦੀ ਹੈ। ਸਿਆਣੇ ਕਹਿੰਦੇ ਬਾਬਾ ਜੀ ਨੀਤ ਨੂੰ ਮੁਰਾਦ। ਅਤੇ ਇਸ ਲਈ ਬੰਦਾ ਜਦੋਂ ਵੀ ਆਪਾਂ ਜਦੋਂ ਵੀ ਇਹਨਾਂ ਗੁਰੂਆਂ ਰਹਿਬਰਾਂ ਪੀਰਾਂ ਫਕੀਰਾਂ ਦੇ ਦਰਬਾਰ 'ਤੇ ਜਾਈਏ, ਜਦੋਂ ਵੀ ਇਨਸਾਨ ਜਾਵੇ ਤਾਂ ਇਹ ਸੋਚ ਕੇ ਜਾਵੇ ਕਿ ਮੈਂ ਰਹਿਮਤਾਂ ਦੇ ਕੋਲ ਜਾ ਰਿਹਾ ਹਾਂ ਅਤੇ ਉੱਥੋਂ ਰਹਿਮਤਾਂ ਨਾਲ ਭਰਪੂਰ ਹੋ ਕੇ ਆਉਣਾ ਹੈ, ਖਾਲੀ ਨਹੀਂ ਆਉਣਾ। ਚੱਲਿਆ ਜ਼ਰੂਰ ਹਾਂ ਖਾਲੀ ਹੱਥ, ਪਰ ਤੂੰ ਭਰ ਕੇ ਭੇਜੀ ਮੈਨੂੰ, ਕਿਉਂਕਿ ਮੈਨੂੰ ਪਤਾ ਮੇਰੀ ਕਾਮਯਾਬੀ, ਮੇਰੀ ਰਹਿਮਤ, ਮੇਰੀਆਂ ਖੁਸ਼ੀਆਂ ਤੇਰੇ ਦਰ 'ਤੇ ਹੈ, ਤੇਰੇ ਕੋਲੋਂ ਦਾਤ ਮਿਲਣੀ ਹੈ ਮੈਨੂੰ, ਮੈਨੂੰ ਦਾਤ ਮਿਲ ਜਾਣੀ ਹੈ। ਮੈਂ ਖੁਸ਼ੀਆਂ ਦੀ ਤਰਫ ਜਾ ਰਿਹਾ ਤਾਂ ਖੁਸ਼ੀਆਂ ਲੈ ਕੇ ਹੀ ਆਉਣਾ ਹੈ, ਮੈਂ ਕਾਮਯਾਬੀ ਦੀ ਤਰਫ ਜਾ ਰਿਹਾ ਤਾਂ ਕਾਮਯਾਬੀ ਲੈ ਕੇ ਹੀ ਆਉਣੀ ਹੈ। ਅਤੇ ਜੇ ਬੰਦਾ ਐਸਾ ਵਿਸ਼ਵਾਸ, ਐਸੇ ਵਿਸ਼ਵਾਸ ਨਾਲ ਜਾਵੇ ਤਾਂ ਫਿਰ ਇਨਸਾਨ ਸਭ ਕੁਝ ਕਹਿੰਦੇ ਹਾਸਿਲ ਕਰ ਲੈਂਦਾ। ਸਾਈਂ ਲੋਕ ਫਕੀਰ ਫਰਮਾਉਂਦੇ ਕਿ ਜੇ ਵਿਸ਼ਵਾਸ ਤੁਹਾਡਾ ਪੱਕਾ ਹੋਵੇ, ਯਕੀਨ ਪੱਕਾ ਹੋਵੇ, ਤਾਂ ਫਿਰ ਸਭ ਕੁਝ ਹਾਸਿਲ ਕਰ ਲੈਂਦਾ ਬਾਬਾ ਜੀ ਉਹ ਇਨਸਾਨ ਜਿਹਦਾ ਯਕੀਨ ਪੱਕਾ ਹੈ। ਕਿਉਂਕਿ ਯਕੀਨ ਹੈ ਤਾਂ ਸਭ ਕੁਛ ਹੈ, ਜੇ ਯਕੀਨ ਨਹੀਂ ਤਾਂ ਕੁਛ ਵੀ ਨਹੀਂ। ਉਹ ਤਾਂ ਹੀ ਤਾਂ ਉਹਨਾਂ ਨੇ ਕਿਹਾ ਕਿ ਮਾਨੋ ਤੋਂ ਮੈਂ ਗੰਗਾ ਮਾਂ ਹੂੰ, ਨਾ ਮਾਨੋ ਤੋਂ ਬਹਿਤਾ ਪਾਣੀ। ਹੁਣ ਕਿਸੇ ਨੂੰ ਪੀਰ ਦਿਸੇ, ਕਿਸੇ ਨੂੰ ਰੱਬ ਦਿਸੇ, ਰੋਲਾ ਆਪਣੀ ਆਪਣੀ ਅੱਖ ਦਾ ਹੈ, ਰੋਲਾ ਆਪਣੀ ਆਪਣੀ ਅੱਖ ਦਾ ਹੈ। ਜੇ ਤੂੰ ਰੱਬ ਨਹੀਂ ਤਾਂ ਰੱਬ ਦੱਸ ਕਿਹੜਾ, ਅਤੇ ਮੇਰਾ ਇਹ ਭੁਲੇਖਾ ਕੱਢ ਦੇ। ਐਵੇਂ ਨਹੀਂ ਕਿਹਾ, ਜਿਹਦੀ ਨਜ਼ਰ ਨੂੰ ਜਿੱਥੇ ਕੋਈ ਨਜ਼ਰ ਆ ਗਿਆ ਨਾ, ਜਿੱਥੋਂ ਤੁਹਾਡਾ ਮਨ ਕਹਿ ਗਿਆ ਵੀ ਯਾਰ ਵੀ ਹੁਣ ਇੱਥੇ, ਜਾਂ ਦਿਲ ਦਿਮਾਗ ਕਹਿ ਗਿਆ ਵੀ ਇੱਥੇ, ਕਿਉਂਕਿ ਉਸ ਰਹਿਮਤ ਨੂੰ ਪਹਿਚਾਣਿਆ ਜਾਂਦਾ। ਔਰ ਇਹ ਫਕੀਰ ਜਿਹੜੇ ਆ, ਜਿਹੜੇ ਖੁਸ਼ੀਆਂ ਦੇ ਦਰਵਾਜ਼ੇ ਖੋਲ੍ਹਦੇ ਆ, ਇਹ ਵੀ ਅਸਲ ਜਿਹੜੇ ਫਕੀਰ ਹੁੰਦੇ ਉਹ ਖੋਲ੍ਹਦੇ ਆ ਬਾਬਾ ਜੀ, ਅਸਲ ਫਕੀਰ। ਇੱਥੇ ਗੱਲ ਮੁੱਕਦੀ, ਕਿਉਂਕਿ ਹੁਣ ਦੇ ਜ਼ਮਾਨੇ ਵਿੱਚ ਕਾਫੀ ਕੁਛ ਹੋ ਰਿਹਾ, ਕਾਫੀ ਕੁਛ ਹੋ ਰਿਹਾ। ਅਸਲ ਹੋ ਸਕਦਾ ਕੋਈ ਪੁਰਾਣਾ ਜਿਹੜੇ ਫਕੀਰ ਹੋਣ, ਉਹ ਬਹੁਤ ਉੱਚੀ ਸੁੱਚੀ ਮੱਤ ਵਾਲੇ ਹੋਣ ਔਰ ਉੱਚੇ ਸੁੱਚੇ ਕਰਮਾਂ ਵਾਲੇ ਹੋਣ, ਪਰ ਹੁਣ ਜੋ ਬੈਠਾ ਉਹ ਸ਼ਾਇਦ ਨਾ ਹੋਵੇ। ਸਾਈਂ ਜੀ ਫਰਮਾਉਂਦੇ ਸੀ ਨਾ, ਸਾਈਂ ਲਾਡੀ ਸ਼ਾਹ ਜੀ ਕਹਿੰਦੇ, ਸਾਈਂ ਜੀ ਕਹਿੰਦੇ ਉਹ ਮੰਦਰ ਦੇ ਪੁਜਾਰੀ ਨੂੰ ਨਾ ਦੇਖੋ, ਸਾਈਂ ਜੀ ਕਹਿੰਦੇ ਮੰਦਰ ਦੇ ਪੁਜਾਰੀ ਨੂੰ ਨਾ ਦੇਖੋ, ਕੀ ਪਤਾ ਉਹ ਮਾੜਾ ਹੋਵੇ, ਪਰ ਜਿਹਦਾ ਮੰਦਰ ਆ ਉਹ ਤਾਂ ਨਹੀਂ ਮਾੜਾ ਨਾ, ਉਹ ਤਾਂ ਨਹੀਂ ਮਾੜਾ, ਉਹਦੇ ਵੱਲ ਦੇਖੋ ਵੀ ਜਿਹਦਾ ਜਿਸਦੇ ਕੋਲ ਗਏ ਆ ਨਾ ਉਹਨੂੰ ਵੇਖੋ, ਜਿਹੜਾ ਉੱਥੇ ਬੈਠਾ ਆ ਉਹਨੂੰ ਭਾਵੇਂ ਨਾ ਦੇਖੋ, ਕਿਹੜਾ ਅਸਲ ਆ ਕਿਹੜਾ ਨਕਲ ਆ। ਇਹ ਸਾਈਂ ਜੀ ਦੇ ਬੋਲ ਸੀ ਬਾਬਾ ਜੀ, ਪੁਜਾਰੀ ਮਾੜਾ ਹੋ ਸਕਦਾ, ਉਹ ਤਾਂ ਨਹੀਂ ਮਾੜਾ ਜਿਹਦਾ ਦਰਬਾਰ ਆ।
है ना, उपाशक, क्योंकि आशक जड़े होर होंगे ने बाबा जी। सो कहिंदा जे यकीन लैके जाया जाए तो बंदा सब कुछ हासिल कर लैंदा इन्हां दरां तों, यकीन है तो सब कुछ है, नहीं फिर कुछ नहीं बाबा जी। सो सारिआं नूं सलाम, उम्मीद है गल तुहानूं चंगी लगी होगी बाबा जी। जे कोई गल सुणाउंदे आ गलती हो गई होवे तां माफ़ी दा हकदार, भुल्लां चुक्कां दी माफ़ी। सारिआं नूं सलाम, जय साईं जी दी, जय बाबा मुराद शाह वाली जी। अपनियां दुआवां च याद रखियो बाबे, सब नूं सलाम।